ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਬਹੁਤ ਹੀ ਸੀਰੀਅਸ ਤੇ ਸੈਂਸਿਟਿਵ ਟੌਪਿਕ ਲੈ ਕੇ ਤੁਹਾਡੇ ਨਾਲ ਅੱਜ ਹਾਜ਼ਰ ਹੋਏ ਹਾਂ। ਸਿੰਘੂ ਬਾਰਡਰ ਤੇ ਜੋ ਕੁਝ ਵਾਪਰਿਆ ਪਿਛਲੇ ਇਸ ਵੀਕਐਂਡ ਦੇ ਵਿੱਚ ਜ਼ਰੂਰ ਤੁਸੀਂ ਇਹਦੀ ਖਬਰ ਸੁਣੀ ਹੋਣੀ ਹੈ ਤੇ ਫੋਲੋ ਕਰ ਰਹੇ ਹੋਣੇ ਹੋ। ਇਸ ਸਟੋਰੀ ਦੇ ਵਿੱਚ ਵੱਖ-ਵੱਖ ਡਿਵੈਲਪਮੈਂਟਸ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਬਟ ਸਭ ਤੋਂ ਪਹਿਲੇ ਫਰਾਈਡੇ ਨੂੰ ਸਿੰਘੂ ਬਾਰਡਰ ਤੇ ਨਿਹੰਗ ਸਿੰਘਾਂ ਦੇ ਪਹਿਰਾਵੇ ਦੇ ਵਿੱਚ ਇੱਕ ਇੰਡੀਵਿਜੂਅਲ ਨੇ ਜੋ ਆਈ ਵਿਟਨੈਸਿਸ ਦਾ ਅਕਾਊਂਟ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੇਅਦਬੀ ਕੀਤੀ। ਉਸ ਤੁਸੀਂ ਕਹਿ ਲਓ ਐਕਸ਼ਨ ਦਾ ਜਵਾਬ ਜੋ ਉੱਥੇ ਮੌਜੂਦ ਨਿਹੰਗ ਸਿੰਘ ਸੀਗੇ ਉਹਨਾਂ ਨੇ ਦਿੱਤਾ। ਇਹਦੀ ਕੁਝ ਵਾਇਰਲ ਵੀਡੀਓਜ਼ ਵੀ ਸਰਕੂਲੇਟ ਹੋ ਰਹੀਆਂ। ਇੱਥੇ ਮੈਂ ਪ੍ਰੋਗਰਾਮ ਦੀ ਸ਼ੁਰੂਆਤ ਸਿਰਫ ਇਸ ਚੀਜ਼ ਦੇ ਨਾਲ ਕਰਨਾ ਚਾਹੁੰਦੀ ਹਾਂ ਕਿ ਇੱਕ ਕਾਮਨ ਮੈਨ ਲਈ, ਇੱਕ ਆਮ ਆਦਮੀ ਲਈ ਅੱਜ ਦੀ ਡੇਟ ਦੇ ਵਿੱਚ ਇੰਨੀ ਜ਼ਿਆਦਾ ਇਨਫੋਰਮੇਸ਼ਨ ਅਵੇਲੇਬਲ ਹੈਗੀ ਕਿ ਇਹ ਵੇਖਣਾ ਪਰਖਣਾ ਮੁਸ਼ਕਿਲ ਹੋ ਜਾਂਦਾ ਹੈ ਤੇ ਕਿਹਦੇ 'ਚ ਸੱਚਾਈ ਹੈ ਤੇ ਕਿਹਨੂੰ ਮਿਰਚ ਮਸਾਲਾ ਲਗਾ ਕੇ ਉੱਦਾਂ ਹੀ ਖਬਰ ਨੂੰ ਉਛਾਲਿਆ ਜਾ ਰਿਹਾ ਹੈ। ਸਾਡਾ ਕੰਮ ਖਾਸ ਕਰਕੇ ਇਸ ਮੰਚ ਇਸ ਪ੍ਰੋਗਰਾਮ ਦੇ ਵਿੱਚ ਹਮੇਸ਼ਾ ਇਹੀ ਹੁੰਦਾ ਹੈ ਕਿ ਕੋਈ ਵੀ ਸਿਚੁਏਸ਼ਨ ਨੂੰ ਇਮੋਸ਼ਨਲ ਤੌਰ ਤੇ ਨਹੀਂ ਬਟ ਇੱਕ ਆਬਜੈਕਟਿਵ ਨਜ਼ਰ ਦੇ ਨਾਲ ਵੇਖ ਕੇ ਉਹਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਵੀ ਇਸ ਮਸਲੇ ਨੂੰ ਲੈ ਕੇ ਥੋੜ੍ਹੀ ਜਿਹੀ ਹਾਈ ਲੈਵਲ ਪਰਸਪੈਕਟਿਵ ਤੋਂ ਗੱਲ ਕਰਾਂਗੇ ਕਿ ਇਹ ਸਾਰੀ ਚੀਜ਼ਾਂ ਦੇ ਵਿੱਚ ਇੱਕ ਪਾਸੇ ਪੰਥਿਕ ਇਮੋਸ਼ਨਸ, ਦੂਜੇ ਪਾਸੇ ਸਾਡੇ ਗੁਰੂ ਦੀ ਮਰਿਆਦਾ, ਤੀਜੇ ਪਾਸੇ ਲਾਅ ਐਂਡ ਆਰਡਰ ਕਾਨੂੰਨ ਕੀ ਸਾਨੂੰ ਦੱਸਦਾ ਹੈ ਤੇ ਤੀਜੇ ਪਾਸੇ ਗਵਰਨਮੈਂਟ ਤੇ ਪੋਲਿਟਿਕਸ। ਅਨਫੋਰਚੂਨੇਟਲੀ ਅੱਜ ਜੋ ਇਹ ਸਟੋਰੀ ਹੈਗੀ ਇਹਦੇ ਵਿੱਚ ਇਨ ਸਾਰੀ ਚੀਜ਼ਾਂ ਦਾ ਮਿਲਾਪ ਹੋ ਰਿਹਾ, ਕੋਲਿਜਨ ਹੋ ਰਿਹਾ, ਤੁਸੀਂ ਕਹਿ ਸਕਦੇ ਹੋ ਟੱਕਰ ਹੋ ਰਹੀ ਹੈ। ਬਟ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਕੀ ਇਹ ਐਕਸ਼ਨ ਸਹੀ ਸੀਗੇ। ਵਨਸ ਅਗੇਨ ਹੈਡਲਾਈਨਸ ਅੱਜ ਅਪਡੇਟ ਇਹੀ ਹੈਗੀ ਕਿ ਜੋ ਸਿੰਘੂ ਬਾਰਡਰ ਦੇ ਇਸ ਹਾਦਸੇ ਦੇ ਵਿੱਚ ਇਨਵੋਲਵ ਸੀਗੇ ਉਹਨਾਂ ਦੇ ਵਿੱਚੋਂ ਕਾਫੀ ਸਾਰਿਆਂ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਵੀ ਕਰਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮਰਡਰ ਕੇਸ ਦੇ ਵਿੱਚ। ਇਸ ਸਟੋਰੀ ਦੇ ਵਿੱਚ ਇਹ ਸਵਾਲ ਬਹੁਤ ਵੱਡਾ ਉੱਠ ਰਿਹਾ ਹੈ ਕਿ ਇਹ ਹੋਈ ਕਿਉਂ, ਕਿ ਕੀ ਇੱਕ ਵਾਰੀ ਫਿਰ ਇਸ ਕਿਸਾਨ ਮੋਰਚੇ ਨੂੰ ਤੋੜਨ ਦੀ ਕੀ ਇਹ ਸਾਜ਼ਿਸ਼ ਸੀਗੀ, ਕਿ ਇੱਕ ਵੱਡੀ ਕੋਸ਼ਿਸ਼, ਇੱਕ ਸੈਬੋਟੇਜ, ਇੱਕ ਕੰਸਪੀਰੇਸੀ ਤੁਸੀਂ ਕਹਿ ਸਕਦੇ ਹੋ। ਰਾਕੇਸ਼ ਟਿਕੈਤ ਜਿਨੇ ਵੀ ਇਹ ਬਿਆਨ ਦਿੱਤਾ ਕਿ ਇਸ ਮੋਰਚੇ ਨੂੰ ਤੋੜਨ ਦੀ ਕੋਸ਼ਿਸ਼ ਪਿਛਲੇ ਸਾਲ ਤੋਂ ਹੋ ਰਹੀ ਹੈ। ਸਾਲ ਤਾਂ ਦਿੱਲੀ ਦੇ ਵਿੱਚ ਬੈਠੇ ਆਲਮੋਸਟ ਹੋ ਗਿਆ ਹੈ ਕਿਸਾਨਾਂ ਨੂੰ, ਤੇ ਉਸ ਤੋਂ ਪਹਿਲੇ ਵੀ ਪ੍ਰੋਟੈਸਟ ਨੂੰ ਸੈਬੋਟੇਜ ਕਰਨ ਦੀ ਕਾਫੀ ਕੋਸ਼ਿਸ਼ਾਂ ਜਾਰੀ ਸੀਗੀਆਂ। ਬਟ ਇਸ ਸਾਰੇ ਸਿਚੁਏਸ਼ਨ ਦੇ ਵਿੱਚ ਪੋਲੀਟੀਕਲ ਐਂਗਲ ਕੀ ਉੱਠਦਾ ਹੈ। ਵਨਸ ਅਗੇਨ ਜ਼ਰੂਰ ਤੁਸੀਂ ਇਹ ਬ੍ਰੇਕਿੰਗ ਨਿਊਜ਼ ਅੱਜ ਸੁਣੀ ਹੋਣੀ ਹੈ ਜਿੱਥੇ ਇਹਦੀ ਅਫਵਾਹਾਂ ਬਹੁਤ ਦੇਰ ਤੋਂ ਫੈਲ ਰਹੀਆਂ ਸੀ ਕਿ ਕੈਪਟਨ ਅਮਰਿੰਦਰ ਦਾ ਨੈਕਸਟ ਪੋਲੀਟੀਕਲ ਸਟੈਪ ਕੀ ਹੋਏਗਾ। ਤੇ ਇੱਕ ਵਾਰੀ ਫਿਰ ਉਹਨਾਂ ਦੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਤੋਂ ਬਾਅਦ ਅੱਜ ਕੈਪਟਨ ਨੇ ਅਨਾਉਂਸ ਕੀਤਾ ਅਫੀਸ਼ੀਅਲ ਤੌਰ ਤੇ ਕਿ ਉਹ ਆਪ ਦੀ ਆਪਣੀ ਪਾਰਟੀ ਬਣਾਉਣ ਜਾ ਰਹੇ ਹੈ। ਬਟ ਇਹਦੇ 'ਚ ਕੋਈ ਸਰਪ੍ਰਾਈਜ਼ਿੰਗ ਚੀਜ਼ ਨਹੀਂ ਮੈਨੂੰ ਲੱਗਦਾ ਇੰਨੀ ਵੱਡੀ ਹੈਗੀ। ਸਰਪ੍ਰਾਈਜ਼ਿੰਗ ਚੀਜ਼ ਇਹ ਸਾਨੂੰ ਲੱਗੀ ਤੇ ਬਾਕੀ ਮੀਡੀਆ ਨੂੰ ਵੀ ਇਹ ਚੀਜ਼ ਤੇ ਗੌਰ ਕਰਨ ਦੀ ਲੋੜ ਹੈਗੀ ਕਿ ਕੈਪਟਨ ਨੇ ਇਹ ਵੀ ਅਨਾਉਂਸ ਕੀਤਾ ਕਿ ਆਉਣ ਵਾਲੇ ਪੰਜਾਬ ਦੇ ਇਲੈਕਸ਼ਨਸ ਦੇ ਵਿੱਚ ਉਹਨਾਂ ਦੀ ਨਵੀਂ ਪਾਰਟੀ ਦੀ, ਇਸ ਨਵੀਂ ਪਾਰਟੀ ਜਿਨ੍ਹਾਂ ਨੂੰ ਇਹ ਫਾਰਮ ਕਰਨ ਜਾ ਰਹੇ ਹੈ, ਉਹਦੇ ਨਾਲ BJP ਦੀ ਕੁਝ ਅਲਾਇੰਸਿਸ ਹੋਣਗੀਆਂ, ਪ੍ਰੀ ਪੋਲ ਅਲਾਇੰਸਿਸ। ਕੈਪਟਨ ਦੀ ਨਵੀਂ ਪਾਰਟੀ ਤੇ BJP ਪੰਜਾਬ ਦੇ ਵਿੱਚ ਇਹ ਅਲਾਇੰਸ ਬਣਾਉਣਗੀਆਂ ਅਗਲੇ ਸਾਲ ਦੇ ਇਲੈਕਸ਼ਨਸ ਤੋਂ ਪਹਿਲੇ। ਬਟ ਇੱਥੇ ਕਿਸਾਨ ਮੋਰਚੇ ਦੀ ਗੱਲ ਕਿੱਥੋਂ ਉੱਠਦੀ ਹੈ? ਆਫ ਕੋਰਸ ਜਿੱਥੇ ਸਿੰਘੂ ਬਾਰਡਰ ਤੇ ਬੇਅਦਬੀ ਦੀ ਗੱਲ ਆਉਂਦੀ ਹੈ, ਕੈਪਟਨ ਦੀ ਗੱਲ ਆਉਂਦੀ, ਕਿਸਾਨ ਮੋਰਚੇ ਦੀ ਵੀ ਗੱਲ ਕਰਨੀ ਬਹੁਤ ਜ਼ਰੂਰੀ ਬਣ ਜਾਂਦੀ। ਤੇ ਕੈਪਟਨ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਕੋਈ ਵੀ ਅਲਾਇੰਸ BJP ਦੇ ਨਾਲ ਅਗਲੇ ਸਾਲ ਦੇ ਇਲੈਕਸ਼ਨਸ ਤੋਂ ਪਹਿਲੇ ਉਹਦੇ ਲਈ ਇੱਕ ਸ਼ਰਤ ਹੋਏਗੀ ਕਿ ਇਹ ਜੋ ਕਿਸਾਨ ਮੋਰਚਾ ਹੈਗਾ, ਜੋ ਇਹ 3 ਕਾਨੂੰਨ ਹਨ, ਇਹਨਾਂ ਦਾ ਕੋਈ ਹੱਲ ਲੱਭਿਆ ਜਾਏ ਐਂਡ ਉਸ ਹੱਲ ਤੋਂ ਬਗੈਰ ਇਹ ਅਲਾਇੰਸ ਉਹ ਨਹੀਂ ਵੇਖ ਸਕਦੇ। ਬਟ ਕੈਪਟਨ ਦਾ ਸਿਰਫ ਇਹੀ ਬਿਆਨ ਨਹੀਂ ਨਿਕਲਿਆ ਅੱਜ ਦੀ ਇਸ ਬ੍ਰੇਕਿੰਗ ਨਿਊਜ਼ ਦੇ ਵਿੱਚ। ਇੱਕ ਹੋਰ ਵੱਡਾ ਬਿਆਨ ਕੈਪਟਨ ਨੇ ਦਿੱਤਾ ਇਸ ਸਿੰਘੂ ਬਾਰਡਰ ਦੀ ਸਿਚੁਏਸ਼ਨ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਇਸ ਹਾਦਸੇ ਦੇ ਵਿੱਚ ਕੋਈ ਬੇਅਦਬੀ ਹੋਈ ਸੀ। ਤੇ ਇਸ ਬਿਆਨ ਦੇ ਨਾਲ ਕੈਪਟਨ ਨੇ ਇਹ ਵੀ ਕਿਹਾ ਕਿ ਨਿਹੰਗਾਂ ਦੀ ਤਾਂ
ਆਦਤ ਹੀ ਇੱਦਾਂ ਦੀ ਹੈਗੀ, ਉਹਨਾਂ ਨੇ ਨਿਹੰਗ ਸਿੰਘਾਂ ਦੇ ਖਿਲਾਫ ਕੁਛ ਲਫ਼ਜ਼ ਵਰਤੇ। ਸੋ ਇਨ ਸਾਰੀ ਚੀਜ਼ਾਂ ਨੂੰ ਅਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ ਕਰਾਂਗੇ। ਸਿੰਘੂ ਬਾਰਡਰ, ਨਿਹੰਗ ਸਿੰਘ, ਸੈਕਰੀਲੇਜ ਤੇ ਸੈਬੋਟੇਜ, ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਪਲੇ ਆਊਟ ਹੋ ਰਹੀਆਂ ਤੇ ਕੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਐਕਸਪੈਕਟ ਕਰਨਾ ਚਾਹੀਦਾ, ਭਾਵੇਂ ਉਹ ਪੋਲੀਟੀਕਲ ਤੌਰ ਤੇ ਹੋਏ, ਲੀਗਲ ਤੌਰ ਤੇ ਹੋਏ, ਜਾਂ ਇਸ ਮੋਰਚੇ ਨੂੰ ਲੈ ਕੇ ਜੋ ਸਾਡੇ ਪੰਥਿਕ ਵੈਲਿਊਜ਼ ਹਨ ਉਹਨਾਂ ਨੂੰ ਲੈ ਕੇ ਇਹ ਸਾਰੇ ਮਸਲੇ ਅੱਜ ਅਸੀਂ ਡਿਸਕਸ ਕਰ ਰਹੇ ਹਾਂ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਸਾਡੇ ਨਾਲ ਗੈਸਟ ਜੁੜਨਗੇ ਜੋ ਕਿ ਇਨ ਸਾਰੀ ਚੀਜ਼ਾਂ ਨੂੰ ਲੈ ਕੇ ਸਾਨੂੰ ਇੱਕ ਪਰਸਪੈਕਟਿਵ ਦੇ ਸਕਦੇ ਹੈ, ਸਾਨੂੰ ਇੱਕ ਜ਼ਰੀਆ ਦੇ ਸਕਦੇ ਹੈ ਕਿ ਕਿਸ ਤਰ੍ਹਾਂ ਸਾਨੂੰ ਇਨ ਸਾਰੀ ਚੀਜ਼ਾਂ ਨੂੰ ਵੇਖਣਾ ਚਾਹੀਦਾ, ਪਰਖਣਾ ਚਾਹੀਦਾ ਹੈ। ਜਿੱਥੇ ਇੰਨੀ ਜ਼ਿਆਦਾ ਇਨਫੋਰਮੇਸ਼ਨ ਤੁਹਾਡੇ ਕੋਲ ਅਵੇਲੇਬਲ ਹੈਗੀ, ਅੱਜ ਅਸੀਂ ਥੋੜ੍ਹਾ ਜਿਹਾ ਡੀਪ ਡਿਸਕਸ਼ਨ ਕਰਾਂਗੇ ਇਸ ਮੁੱਦੇ ਨੂੰ ਲੈ ਕੇ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਬਹੁਤ ਹੀ ਇਸ ਗੰਭੀਰ ਡਿਵੈਲਪਿੰਗ ਸਟੋਰੀ ਦੀ ਜੋ ਕਿ ਸਿੰਘੂ ਬਾਰਡਰ ਤੋਂ ਸ਼ੁਰੂ ਹੋਈ ਹੈ। ਸ਼ਾਇਦ ਦੀ ਸ਼ੁਰੂਆਤ ਹਲੇ ਅਨਡਿਟਰਮਿੰਡ ਹੈਗੀ ਕਿ ਅਸਲ ਤੌਰ ਤੇ ਇਸ ਸਟੋਰੀ ਦੀ ਸ਼ੁਰੂਆਤ ਕਿੱਥੋਂ ਹੋਈ ਹੈ, ਬਟ ਇਨ ਐਨੀ ਕੇਸ ਸਿੰਘੂ ਬਾਰਡਰ ਤੇ ਜੋ ਲਖਵੀਰ ਸਿੰਘ ਦਾ ਮਰਡਰ ਹੋਇਆ ਤੇ ਹੁਣ ਜੋ ਨਿਹੰਗ ਸਿੰਘਾਂ ਤੇ ਇੱਕ ਸਪੌਟਲਾਈਟ ਪੈ ਗਈ ਹੈ, ਜਿਨ੍ਹਾਂ ਦੇ ਨਾਲ ਕਿਸਾਨ ਮੋਰਚਾ ਵੀ ਜੁੜਿਆ ਹੋਇਆ ਹੈ, ਜਿਹਦੇ ਨਾਲ ਲਾਅ ਐਂਡ ਆਰਡਰ ਜੁੜਿਆ ਹੋਇਆ ਹੈ ਤੇ ਗਵਰਨਮੈਂਟ ਵਰਸਸ ਪੰਥਿਕ ਦਾ ਸਵਾਲ ਇੱਥੇ ਉੱਠ ਰਿਹਾ ਹੈ। ਇਨ ਸਾਰੀ ਚੀਜ਼ਾਂ ਦੀ ਗੱਲ ਹੋ ਰਹੀ ਹੈ। ਸੋ ਆਫ ਕੋਰਸ ਇਸ ਸਟੋਰੀ ਦੇ ਵਿੱਚ ਪੋਲੀਟੀਕਲ ਐਂਗਲ ਤੇ ਡਿਸਕਸ਼ਨ ਕਰਨ ਲਈ ਤਾਂ ਪੁਆਇੰਟਸ ਬਹੁਤ ਜ਼ਿਆਦਾ ਹਨ, ਬਟ ਅਸੀਂ ਇੱਕ ਹਾਈ ਲੈਵਲ ਤੇ ਅੱਜ ਡਿਸਕਸ਼ਨ ਕਰ ਰਹੇ ਹਾਂ ਕਿ ਸਿੱਖੀ ਦੇ ਵਿੱਚ ਇਸ ਸਿਚੁਏਸ਼ਨ ਨੂੰ ਕਿਸ ਤਰ੍ਹਾਂ ਨੈਵੀਗੇਟ ਕਰਨਾ ਚਾਹੀਦਾ, ਸਾਡਾ ਇਤਿਹਾਸ ਸਾਨੂੰ ਕੀ ਦੱਸਦਾ ਤੇ ਉਸ ਇਤਿਹਾਸ ਨੂੰ ਮਾਡਰਨ ਟਾਈਮਸ ਦੇ ਵਿੱਚ ਕਿਸ ਤਰ੍ਹਾਂ ਸਾਨੂੰ ਅਪਲਾਈ ਕਰਨਾ ਚਾਹੀਦਾ, ਖਾਸ ਕਰਕੇ ਜਦੋਂ ਇਹੋ ਜਿਹੀ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਏ। ਸੋ ਅੱਜ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜਦੋਂ ਵੀ ਇਹੋ ਜਿਹੀ ਕੋਈ ਸਾਨੂੰ ਲੋੜ ਪੈਂਦੀ ਹੈ ਕਿ ਸਾਨੂੰ ਪੰਥਿਕ ਤੇ ਸੁਸਾਈਟਲ ਗਾਈਡੈਂਸ ਤੇ ਇਨਸਾਈਟ ਦੇਣ, ਸਾਡੇ ਨਾਲ ਇਹ ਗੈਸਟ ਜੁੜਦੇ ਤੇ ਮੈਨੂੰ ਬਹੁਤ ਹੀ ਇੱਕ ਵਾਰੀ ਫਿਰ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਅੱਜ ਸਵਾਗਤ ਕਰਦੇ ਹੋਏ। ਜੁਆਇਨਿੰਗ ਅਸ ਫਰਮ ਕੈਲੀਫੋਰਨੀਆ, ਡਾਕਟਰ ਸੁਖਮੰਦਰ ਸਿੰਘ ਜੀ। ਸਭ ਤੋਂ ਪਹਿਲੇ ਡਾਕਟਰ ਸੁਖਮੰਦਰ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਰੋਤਿਆਂ ਨੂੰ ਵੀ ਮੇਰਾ ਸਤਿ ਸ਼੍ਰੀ ਅਕਾਲ ਰਿਸਪੈਕਟਫੁਲੀ। So good to have you, Dr. Sukhmander ji. Although ਤੁਹਾਡੀ official background is as a professor of engineering, civil engineering, you are the associate dean at the School of Engineering in Santa Clara University. You've previously been teaching at institutions like Cambridge in the United Kingdom, but ਅੱਜ ਤੁਸੀਂ ਸਾਡੇ ਨਾਲ ਉਸ ਸਿਚੁਏਸ਼ਨ ਨੂੰ ਡਾਇਸੈਕਟ ਕਰਨ ਲਈ ਜੁੜੇ ਹੋ ਜੋ ਕਿ ਨਾ ਕਿ ਸਿਰਫ ਸਿੱਖ ਇਤਿਹਾਸ ਦੇ ਨਾਲ ਰਲਿਆ ਹੋਇਆ ਹੈ, ਬਟ ਜੋ ਅੱਜ ਦੀ ਡੇਟ ਦੇ ਵਿੱਚ ਇੰਡੀਆ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਪੋਲੀਟੀਕਲ ਸਿਚੁਏਸ਼ਨ ਹੋ ਰਹੀ ਹੈ ਉਹਦੇ ਨਾਲ ਵੀ ਜੁੜਿਆ ਹੋਇਆ। ਐਂਡ ਮੋਸਟ ਇੰਪੋਰਟੈਂਟਲੀ ਜਿੱਥੇ ਕਿਸਾਨ ਮੋਰਚੇ ਦੀ ਗੱਲ ਆਉਂਦੀ ਹੈ, ਦਿਸ ਸਿਚੁਏਸ਼ਨ, ਦਿਸ ਸਟੋਰੀ is now front and center. ਸਭ ਤੋਂ ਪਹਿਲੇ ਡਾਕਟਰ ਸਾਹਿਬ, thank you for taking the time. We know ਕਿ ਤੁਹਾਡੇ ਐਗਜ਼ਾਮਸ ਚੱਲ ਰਹੇ ਸਕੂਲ ਦੇ ਵਿੱਚ, you have a ton of things on your schedule, but ਇਹ ਬਹੁਤ ਹੀ ਇੰਪੋਰਟੈਂਟ ਮਸਲਾ ਸੀਗਾ ਐਂਡ ਸਾਨੂੰ ਥੋੜ੍ਹੀ ਜਿਹੀ ਹਾਈ ਲੈਵਲ ਇਹਨੂੰ ਸਮਝਣ ਦੀ ਲੋੜ ਹੈਗੀ, ਇਸ ਕਰਕੇ ਤੁਹਾਨੂੰ ਸੱਦਿਆ। ਸੋ ਥੈਂਕ ਯੂ ਵੰਸ ਅਗੇਨ। ਸਭ ਤੋਂ ਪਹਿਲੇ ਡਾਕਟਰ ਸਾਹਿਬ, ਮੈਂ ਚਾਹਾਂਗੀ ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸੋ, ਨਿਹੰਗ ਸਿੰਘ ਜੋ ਇੱਕ ਗੁਰੂ ਦੀ ਲਾਡਲੀ ਫੌਜ ਕਿਹਾ ਜਾਂਦਾ ਨਿਹੰਗਾਂ ਨੂੰ, ਉਹਨਾਂ ਦੇ ਵੱਲੋਂ ਇਹੋ ਜਿਹਾ ਬਿਹੇਵੀਅਰ, is it surprising or ਤੁਹਾਨੂੰ ਲੱਗਦਾ there is a larger picture here ਜਿਹਨੂੰ ਸ਼ਾਇਦ ਇਗਨੋਰ ਕੀਤਾ ਜਾ ਰਿਹਾ ਹੈ ਮੇਨ ਸਟ੍ਰੀਮ ਮੀਡੀਆ ਵੱਲੋਂ? ਦੇਖੋ ਜੀ, ਇਹ ਬਹੁਤ ਸੈਂਸਿਟਿਵ ਇਸ਼ੂ ਬਣ ਚੁੱਕਿਆ ਹੈਗਾ। ਐਜ਼ ਆਈ ਸੈਡ, ਇਸ ਵੇਲੇ ਨਾ ਟਕਰਾਅ ਚੱਲ ਰਿਹਾ ਹੈ ਦੋ ਮੇਨ ਥਿੰਗ ਦਾ, ਪੰਥਿਕ ਐਸਪੈਕਟ ਐਂਡ ਐਸਪੈਕਟ ਆਫ ਲਾਅ। Law to understand and accommodate Panthic aspect, particularly its emotional outburst, is not easy. And Panthic aspect, when it becomes so emotionally charged, in a vaste law da accommodate karna bada aukha ho janda hai. ਇਹ ਟਕਰਾਅ ਦੇ ਵਿੱਚ ਬੜਾ ਮੁਸ਼ਕਿਲ ਹੈ ਸਾਨੂੰ ਅੰਡਰਸਟੈਂਡ ਕਰਨਾ ਪੈਣਾ ਕਿ ਬੇਅਦਬੀਆਂ ਇੰਨੀਆਂ ਚਿਰ ਹੁੰਦੀਆਂ ਰਹੀਆਂ ਤੇ ਸਡਨਲੀ ਦੇਖਦੇ ਵੀ ਉਹ ਗਲਤ ਲੈ ਕੇ ਭੱਜ ਰਿਹਾ ਹੈ
ਤੇ ਉਹਦੀ ਦਾੜੀ ਕੱਟੀ ਹੋਈ ਹੈ। ਇੱਕ ਐਸਪੈਕਟ ਇਹ ਹੈ ਤੇ ਉਹ ਕਹਿੰਦੇ ਜੀ this I'm not from my point of view, this is what I heard in the media ਕਹਿ ਰਿਹਾ ਕਿ so they then at the spur of the movement those ਇਹਨਾਂ ਨੇ ਨਿਹੰਗਾਂ ਨੇ ਇਹ ਕੀਤਾ। ਬਟ ਐਟ ਦ ਸੇਮ ਟਾਈਮ ਇਹ ਕਿਹਾ ਜਾ ਰਿਹਾ ਕਿ ਇਤਨਾ ਜ਼ਾਲਮਾਨਾ ਨਾਲ ਉੱਥੇ ਲਮਕਾਇਆ ਤੇ ਕੀਤਾ, ਬੜਾ very pathetic ਸੀ, ਬੜੀ ਅਨਫੋਰਚੂਨੇਟ ਗੱਲ ਲੱਗ ਰਹੀ ਸੀ, ਬੜੀ and there are some who labeling them as if the Taliban type ਦੇ ਬਣੇ ਹੈ, but this is where we got to be very careful. ਸਿੱਖਾਂ ਨੇ ਹਮੇਸ਼ਾ ਸਰਬੱਤ ਦਾ ਭਲਾ ਹੀ ਚਾਹਿਆ, ਇਹ ਤਾਲਿਬਾਨ ਨਹੀਂ ਕਰ ਸਕਦੇ। ਇਸ ਨੂੰ ਇਸ ਐਂਗਲ ਨਾਲ ਇੱਕ ਤਾਂ ਦੇਖਣਾ ਪੈਣਾ ਕਿ ਨਿਹੰਗਾਂ ਸਿੰਘਾਂ ਦਾ ਐਕਸ਼ਨ ਜਿਹੜਾ ਸੀਗਾ ਉਹ ਇੱਕ ਤਾਂ ਸੀ ਨਾ ਕਿ ਉਹ ਭੱਜ ਜਾਂਦੇ, ਪਰ ਉਹਨੇ ਆਫਰ ਕੀਤਾ ਵੀ here we are, you know, we did it. So that has to be looked into. So law will have its own course. Lots of things will come out from the point of view exactly what were the circumstances, what were all that which triggered that thing. That has to be looked at very carefully. On the other side, there are people who has, and it has been consistently going on, because this is an agitation which has so successfully been carried out peacefully, such a disciplined way, that ਕਿ ਹੈਰਾਨ ਕਰਦੇ ਕਿ ਇੰਨੀਆਂ ਏਡੇ ਵੱਡੇ ਐਜੀਟੇਸ਼ਨ ਨੂੰ ਇੰਨੇ ਬੰਦਿਆਂ ਦੇ ਗਰੁੱਪ ਦੇ ਵਿੱਚ ਇੰਨਾ ਸਕਸੈਸਫੁਲੀ ਇੰਨਾ ਡਿਸਪਲਿਨ ਤਰੀਕੇ ਨਾਲ ਚਲਾਉਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਤੇ ਇਹਨੂੰ ਸੈਬੋਟੇਜ ਕਰਨ ਦੀਆਂ ਕੋਸ਼ਿਸ਼ਾਂ ਬੜੀਆਂ ਹੋ ਰਹੀਆਂ ਨੇ, ਹੁੰਦੀਆਂ ਰਹੀਆਂ ਨੇ, ਸਾਰੀਆਂ ਫੇਲ ਹੁੰਦੀਆਂ ਰਹੀਆਂ ਨੇ। ਹੁਣ ਇਸ ਇੰਸੀਡੈਂਟ ਨੂੰ ਵੀ ਉਹਨਾਂ ਦੇ ਗੱਲ ਮਾਰ ਦੇਣਾ, ਉਹਨਾਂ ਨੂੰ ਪਾ ਦੇਣਾ ਕਿਸਾਨਾਂ ਦੇ ਕੋਤੇ, ਇਹ ਇੰਨੀ ਬਹੁਤੀ ਸਿਆਣਪ ਨਹੀਂ ਹੋਏਗੀ, ਕਿਉਂਕਿ there are several groups. There has been a case when ਕਿਹਾ ਵੀ ਗਿਆ ਸੀਗਾ ਨਿਹੰਗਾਂ ਨੂੰ ਵੀ ਤੁਸੀਂ if you aspect or represent a political party, then political party ਇੱਥੇ ਨਹੀਂ ਹੋ ਸਕਦੀ, ਤੁਸੀਂ ਚਲੇ ਜਾਓ। ਸੋ ਇਸ ਗੱਲ ਨੂੰ ਯੂਜ਼ ਕਰਨਾ to wipe out the credibility of farmer agitation, which took that long, nearly a year, so peacefully, so well done, it will be not at all fair. So got to separate that out. ਸੈਪਰੇਸ਼ਨ ਕਰਨ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਸਾਰੀਆਂ ਐਸਪੈਕਟ ਦੇਖੀਏ। ਹੁਣ ਇੱਕ ਪਾਸੇ ਤਾਂ ਸੋਸ਼ਲ ਮੀਡੀਆ 'ਚ ਇਹ ਵੀ ਆ ਰਿਹਾ ਹੈ, ਦੇਖੋ ਜੀ ਉੱਥੇ ਉਹ ਵਿਆਹ ਤੋਂ ਬਾਅਦ ਚੱਲਿਆ, ਉਹਦੇ ਬਾਅਦ ਨਿਹੰਗ ਸਿੰਘ ਦਾ ਬਾਣਾ ਪਾ ਲਿਆ ਉਹਨੇ, ਇਹਦਾ ਕਰ ਲਿਆ। ਹੁਣ ਦਿਸ ਇਜ਼ ਮੀਡੀਆ ਸੇਇੰਗ ਇਟ, ਟ੍ਰਾਈਂਗ ਟੂ ਸ਼ੋ that is there a conspiracy? Is there a conspiracy? Recently there are photograph ਆਈ ਜਾ ਰਹੀਆਂ ਨਿਹੰਗਾਂ ਸਿੰਘ ਦੀ ਤੋਬਰ ਨਾਲ ਫੋਟੋ ਆ ਰਹੀ ਹੈ। ਉਧਰੋਂ ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੀ actually this is what fanaticism they label it, ਨਿਹੰਗਾਂ ਨੂੰ ਕਿ aspect of Sikhs, and then they twist it to label this Khalistani and all kind of things, you know. Mera humble request hai, I repeat again, a situation itna sensitive hai, I repeat, there are takraw ho reha do gallan da, panthik religious aspect da te law da. They are now clashing here. It has been very difficult for the panthik aspects when things go so emotionally charged to somehow accommodate aspects of law. Or law ਨੂੰ ਵੀ ਇਹਦਾ ਮੁਸ਼ਕਿਲ ਹੋ ਜਾਂਦਾ ਹੈ to accommodate panthik emotions when the law has to be law there. So under these circumstances, we are to be careful enough not issuing statements prematurely on the basis of personal judgment. There has been a request that there should be a retired judge, and that would require digging deep into all the aspects, including the incident, how it happened, what did they do, how they did, and what was their thing to take a law in the hand like that. That has to be looked at carefully. Was it a challenge, a charge, or was it like a defense of their guru? Is it that who was being disrespected? The other aspect has to be looked at. ਕਿ ਵੀ ਜਦੋਂ ਅਸੀਂ ਦੇਖਦੇ ਹਾਂ ਉਸ ਨੂੰ ਇਸ ਤਰ੍ਹਾਂ ਨਾਲ ਟਾਰਚਰਸ ਵੇ ਨਾਲ ਲਮਕਾਇਆ ਪਿਆ, ਲੋਕੀ ਜਦੋਂ ਦੇਖਦੇ ਨੇ ਨਾ ਤੇ ਉਹਨਾਂ ਦੀਆਂ ਜਿਹੜੀਆਂ ਨਾ ਫੀਲਿੰਗ ਹੁੰਦੀਆਂ ਵੀ ਹੈ ਇਤਨਾ ਜ਼ਾਲਮਾਨਾ ਕੰਮ, ਵਾਈ। ਸੋ ਇਹ
एक ऐसी चीज़ हैगी है ਜਿਹੜੀ कि आई नो ਉਹਦੀ ਫੈਮਿਲੀ ਕੀ ਫੀਲ ਕਰਦੀ ਹੈ, ਉਹ ਦਰਦ ਕੀ ਫੀਲ ਕਰਦੇ ਨੇ, ਸੋ ਉਸ ਨੂੰ ਇੰਟਰਪ੍ਰੀਟ ਕਰਨ ਲੱਗਿਆ some people may have again prematurely gone too far or may go too far. It's not that I am saying this thing, they may go far, because ਇਹੋ ਜਿਹੇ incident ਦੇ ਵਿੱਚ ਹਮੇਸ਼ਾ ਹੁੰਦਾ ਹੈਗਾ। ਇਸ ਕਰਕੇ ਇਸ ਵੇਲੇ we got to somehow sit back and in a reflective way wait how things are emerging, how the facts are emerging in the totality of it, in comprehensiveness of all aspects. Then only we should say something, because the climate is so charged already. You know, you imagine, that was a jungle, ਤਰਾਈ ਦਾ ਇਲਾਕਾ। 1950 ਦੇ ਵਿੱਚ ਇਹ ਰਿਕੁਐਸਟ ਕੀਤੀ ਗਈ ਕਿ ਸ਼ੇਰ ਬਗੈਰ ਹੁੰਦੇ ਨੇ, ਇੱਥੇ ਆਓ ਤੇ ਕਿਸਾਨਾਂ ਨੂੰ ਸਦੋ। ਕਿਸਾਨ ਵੈਂਟ ਦੇ ਆ ਦੋ ਪਾਕਿਸਤਾਨ ਚ, ਉਹਨਾਂ ਨੇ ਸਾਰਾ ਜੰਗ ਕੱਟ ਕੇ ਬਸਾਇਆ, ਜ਼ਮੀਨ ਅੱਛੀ ਹੋ ਗਈ, ਸਭ ਕੁਛ ਹੋ ਗਿਆ। ਦੇ ਡਿਡ ਸੋ ਮਚ। ਨਾ ਕਹਿੰਦੇ ਜੀ ਇੱਥੇ ਕਿਉਂ ਨੇ, ਇੱਦਾਂ ਗੁਜਰਾਤ ਚ ਇੱਦਾਂ ਹੋਇਆ, ਆਓ ਜੀ ਕਿਸਾਨਾਂ ਨੂੰ ਸਦੋ, ਉਹ ਚੰਗੀ ਵਧੀਆ ਜ਼ਮੀਨ ਤਿਆਰ ਕਰਤੀ, ਹੁਣ ਨਿਕਲੋ ਇੱਥੋਂ। Can you imagine, 1965 we were short of food grains. ਹਾਂਜੀ, ਸਾਡੇ ਕੋਲ ਸਿਰਫ 7 ਮਿਲੀਅਨ ਮੈਟ੍ਰਿਕ ਕਿਊਬਿਕ ਗ੍ਰੇਨ ਸੀਗੇ। 10 ਮਿਲੀਅਨ ਅਸੀਂ ਇੰਪੋਰਟ ਕਰਦੇ ਹੁੰਦੇ ਸਾਂ ਹਰ ਸਾਲ ਜੀ। ਓਕੇ, ਕਿਸਾਨੋ ਆਓ ਭਾਈ ਹੈਲਪ ਕਰੋ, ਗ੍ਰੀਨ ਰੈਵੋਲੂਸ਼ਨ ਲਿਆਂਦੀ। ਇਸ ਵੇਲੇ ਗਵਰਨਮੈਂਟ ਆਫ ਇੰਡੀਆ ਦੇ ਸਟੋਰ ਦੇ ਵਿੱਚ 97 ਮੈਟ੍ਰਿਕ ਟਨਸ ਐਕਸਟਰਾ ਪਏ ਹੋਏ ਨੇ। ਵਾਓ, imagine the farmers' contribution in the fabric of India. They're working hard, they're doing things. और दुनिया के तख्ते ते फार्मिंग एक ऐसी चीज़ बन चुकी है, क्योंकि फार्मिंग नू जो आउटपुट मिलती है वो इन्नी थोड़ी है। टेक एवरी एस्पेक्ट, कोई नौकरी ले लो, कोई अफसर है, कोई टीचर है, कोई पोस्ट ऑफिसर है, कोई भी है। लुक एट द लास्ट 15 ईयर, उनकी पे रेज कितना वधिया है, 100 to 200%. They get vacation, they get insurance, they get allowances, they get all this thing. Farmer never get. Farmer think bring 1 or 2%. Therefore, as such, farmers have been a continuously victim of, because people need the food cheap. Yep. In that case, government has to provide a lot more subsidy, and government also have to have kind words. Take away the 3 laws, not a big deal. Draft another one. Dr. Get them all together. It's easy. It's so interesting because in ਸਾਰੀ ਚੀਜ਼ਾਂ ਦਾ ਇੱਕ ਦੂਜੇ ਨਾਲ ਜਿਸ ਤਰ੍ਹਾਂ ਕਨੈਕਸ਼ਨ ਬਣ ਰਿਹਾ, I mean it really kind of it's important to take a step back here, because ਨਾ ਕਿ ਸਿਰਫ ਇੱਥੇ ਜੋ ਕਿਸਾਨ laws ਹਨ ਇੱਕ ਵਾਰੀ ਫਿਰ ਇਸ ਮੋਰਚੇ ਤੇ ਸਪੌਟਲਾਈਟ ਪੈ ਰਹੀ ਹੈ, but the politics behind all of it, right? Is this another effort to sabotage the protest? ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਹੋ, ਕਾਫੀ ਲੋਕਾਂ ਨੇ ਕਿਹਾ, ਇਨਫੈਕਟ ਰਕੇਸ਼ ਟਿਕੈਤ ਦਾ ਵੀ ਬਿਆਨ ਆਇਆ ਕਿ ਦੇਖੋ ਜੀ ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈਗੀ, ਇਸ ਬੰਦੇ ਨੂੰ ਇੱਥੇ ਸੈਂਡ ਕੀਤਾ ਗਿਆ ਸੀ, ਐਂਡ ਦੂਜੇ ਪਾਸੇ ਬੇਅਦਬੀ ਦਾ ਇਸ਼ੂ ਆ ਜਾਂਦਾ ਹੈ। ਬੇਅਦਬੀ ਦਾ ਇਸ਼ੂ ਤਾਂ ਹਾਲੇ ਤੱਕ ਪੰਜਾਬ ਦੇ ਵਿੱਚ ਵੀ ਰਿਜ਼ੋਲਵ ਨਹੀਂ ਹੋਇਆ, ਤੇ ਜੋ ਇੱਕ ਅਕਿਊਜ਼ਡ ਸੀਗੇ ਨਰੈਣ ਸਿੰਘ ਨਿਹੰਗ, ਜਿਨ੍ਹਾਂ ਨੇ ਆਪਣੇ ਆਪ ਨੂੰ ਸਰੈਂਡਰ ਕਰਤਾ, ਪੁਲਿਸ ਦੇ ਹਵਾਲੇ ਕਰਤਾ ਆਪਣੇ ਆਪ ਨੂੰ ਇਨ ਰਿਗਾਰਡਸ ਟੂ ਦਿਸ ਕ੍ਰਾਈਮ, ਉਹਨਾਂ ਨੇ ਕਿਹਾ ਕਿ ਦੇਖੋ ਜੀ ਬਰਗਾੜੀ ਬੇਅਦਬੀ ਦਾ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ, ਸਾਡੇ ਵੱਲੋਂ ਇਹ ਚੀਜ਼ ਪਤਾ ਲੱਗਣੀ ਚਾਹੀਦੀ ਕਿ ਅਗਰ ਕੋਈ ਸਾਡੇ ਗੁਰੂਆਂ ਨੂੰ ਇਹੋ ਜਿਹਾ ਵਰਤਾਵ ਕਰਦਾ ਹੈ ਕਿ ਉਹਨਾਂ ਨੂੰ ਉਸੇ ਵੇਲੇ ਉਹਦੀ ਪਨਿਸ਼ਮੈਂਟ ਮਿਲੂਗੀ। ਬਟ ਲਾਈਕ ਯੂ ਸੈਡ ਇਨ ਸਾਰੀ ਚੀਜ਼ਾਂ ਤੋਂ ਉੱਠ ਕੇ ਲਾਅ ਐਂਡ ਆਰਡਰ ਦੇ ਵਿੱਚ ਕਿਸ ਤਰ੍ਹਾਂ ਇਹ ਸਿਚੁਏਸ਼ਨ ਫਿਟ ਆਉਂਦੀ ਹੈ, ਕੀ ਸਾਨੂੰ ਅੱਗੇ ਐਕਸਪੈਕਟ ਕਰਨਾ ਚਾਹੀਦਾ ਹੈ, ਐਂਡ ਦ ਪੋਲੀਟਿਕਸ ਆਫ ਇਟ ਆਲ। ਇਨ ਚੀਜ਼ਾਂ ਦੇ ਬਾਰੇ ਮੈਂ ਥੋੜ੍ਹੇ ਜਿਹੇ ਕੁਐਸਚਨ ਤੁਹਾਡੇ ਤੋਂ ਹੋਰ ਕਰਨਾ ਚਾਹੁੰਦੀ ਹਾਂ। ਡਾਕਟਰ ਸੁਖਮੰਦਰ ਜੀ, ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ, ਤੁਸੀਂ ਵੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਕਿਸਾਨ ਮੋਰਚੇ ਦੀ, ਪੰਜਾਬ ਪੋਲੀਟਿਕਸ ਦੀ, ਤੇ ਸਾਡੇ ਜਿੱਥੇ ਬੇਅਦਬੀ ਦਾ ਸਵਾਲ ਇੰਨਾ ਵੱਡਾ ਉੱਠਿਆ ਹੋਇਆ ਪੰਜਾਬ ਦੇ ਉੱਤੇ, ਤੇ ਹੁਣ ਇਸ ਮੋਰਚੇ ਤੇ ਵੀ ਉਸ ਬੇਅਦਬੀ ਦਾ ਇੱਕ ਵਾਰੀ ਫਿਰ
ਅਨਫੋਰਚੂਨੇਟਲੀ ਸਾਹਮਣਾ ਕਰਨਾ ਪੈ ਰਿਹਾ ਹੈ। ਡਾਕਟਰ ਸੁਖਮੰਦਰ ਸਿੰਘ ਜੀ, ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਜਦੋਂ ਵੀ ਪੰਥਕ ਮਸਲੇ, ਪੋਲੀਟੀਕਲ ਮਸਲੇ ਖਾਸ ਕਰਕੇ ਪੰਜਾਬ ਨੂੰ ਲੈ ਕੇ ਉੱਠਦੇ ਹੈ, ਤੁਹਾਡੀ ਗਾਈਡੈਂਸ ਸਾਨੂੰ ਬਹੁਤ ਵੈਲਿਊਬਲ ਲੱਗਦੀ ਹੈ। ਸੋ ਥੈਂਕ ਯੂ ਫॉर ਜੁਆਇਨਿੰਗ ਅਸ ਟੂ ਟੇਕ ਅ ਹਾਈ ਲੈਵਲ ਲੁੱਕ ਐਟ ਆਲ ਆਫ ਥੀਸ ਇਸ਼ੂਜ਼। ਡਾਕਟਰ ਸਾਹਿਬ, ਬ੍ਰੇਕ ਤੋਂ ਪਹਿਲੇ ਤੁਸੀਂ ਸੈਂਸਿਟੀਵਿਟੀ ਐਕਸਪਲੇਨ ਕੀਤੀ ਦੈਟ ਇਸ ਸਟੋਰੀ ਦੇ ਵਿੱਚ ਕਿੰਨੀ ਜ਼ਿਆਦਾ ਚੀਜ਼ਾਂ ਵੱਖ-ਵੱਖ ਬੈਕਗਰਾਊਂਡਸ ਤੋਂ ਕੋਲਾਈਡ ਕਰ ਰਹੀਆਂ, ਰਾਈਟ? ਭਾਵੇਂ ਮੋਰਚਾ ਹੋਏ, ਭਾਵੇਂ ਪੰਥਕ ਮਸਲੇ ਹੋਣ, ਲਾਅ ਐਂਡ ਆਰਡਰ, ਪੋਲੀਟਿਕਸ, ਗਵਰਨਮੈਂਟ ਦਾ ਰੋਲ ਇਨ ਸਾਰੀ ਚੀਜ਼ਾਂ ਦੇ ਵਿੱਚ, ਐਂਡ ਐਟ ਦ ਹਾਰਟ ਆਫ ਇਟ ਆਲ ਜੋ ਇਹ 3 ਫਾਰਮ ਲਾਜ਼ ਹਨ। ਆਫ ਕੋਰਸ ਇਸ ਮੂਵਮੈਂਟ ਨੂੰ, ਇਸ ਮੋਰਚੇ ਨੂੰ ਆਲਮੋਸਟ ਸਾਲ ਹੋਣ ਨੂੰ ਆਇਆ ਹੈ, ਐਂਡ ਇਟ ਸੀਮਸ ਕਿ ਇਹਨੂੰ ਤੋੜਨ ਲਈ, ਉਨ ਕਿਸਾਨਾਂ ਦਾ ਹੌਸਲਾ ਤੋੜਨ ਲਈ ਵੱਖ-ਵੱਖ ਚੀਜ਼ਾਂ ਕੀਤੀਆਂ ਗਈਆਂ ਓਵਰ ਦ ਲਾਸਟ ਈਅਰ, ਵਿਦ ਦ ਮੋਸਟ ਰੀਸੈਂਟ ਬੀਇੰਗ ਜੋ ਲਖੀਮਪੁਰ ਖੇਰੀ ਦੇ ਵਿੱਚ ਹਾਦਸਾ ਹੋਇਆ, ਤੇ ਹੁਣ ਇਹ ਇੱਕ ਹੋਰ ਸਾਜ਼ਿਸ਼ ਡੈਫੀਨੇਟਲੀ ਲੱਗਦੀ ਹੈ। ਬਟ ਡਾਕਟਰ ਸਾਹਿਬ, ਜੋ ਨਿਹੰਗ ਸਿੰਘ ਦੀ ਫਿਲਾਸਫੀ ਹੁੰਦੀ ਹੈ, ਉਹਦੇ ਵਿੱਚ ਇਹੋ ਜਿਹਾ ਵਰਤਾਵ, ਇਹੋ ਜਿਹੇ ਬਿਹੇਵੀਅਰ ਦੀ ਕੋਈ ਜਗ੍ਹਾ ਹੈਗੀ? ਵਨਸ ਅਗੈਨ, ਜਿਨ੍ਹਾਂ ਨੂੰ ਜੋ ਸਾਡੇ ਵਿਊਅਰਸ ਵੇਖ ਰਹੇ, ਜਿਨ੍ਹਾਂ ਨੂੰ ਪਤਾ ਹੈ ਕਿ ਨਿਹੰਗਾਂ ਦੀ ਕੀ, ਨਿਹੰਗਾਂ ਦਾ ਇਤਿਹਾਸ ਹੁੰਦਾ ਹੈ, ਚਲੋ ਉਹਨਾਂ ਲਈ ਤਾਂ ਵੈਲ ਐਂਡ ਗੁੱਡ, ਬਟ ਜਿਨ੍ਹਾਂ ਨੂੰ ਨਹੀਂ ਇੰਨਾ ਪਤਾ ਕਿ ਨਿਹੰਗਾਂ ਦਾ ਇਤਿਹਾਸ ਕੀ ਹੁੰਦਾ ਹੈ, ਉਹਨਾਂ ਲਈ ਤੁਸੀਂ, ਤੁਹਾਡੇ ਕੋਲ ਹਿਸਟੋਰੀਕਲ ਬੈਕਗਰਾਊਂਡ, ਹਿਸਟੋਰੀਕਲ ਪਰਸਪੈਕਟਿਵ ਹੈਗਾ, ਉਹਨਾਂ ਲਈ ਐਕਸਪਲੇਨ ਕਰੋ। ਇਜ਼ ਦਿਸ ਬਿਹੇਵੀਅਰ ਨੋਰਮਲ ਜਾਂ ਸਾਨੂੰ ਇੱਥੇ ਸਰਪ੍ਰਾਈਜ਼ਡ ਹੋਣਾ ਚਾਹੀਦਾ ਹੈ? ਇਹ ਨਾ ਅਸਲ 'ਚ ਵਾਰੀਅਰ ਐਸਪੈਕਟ ਹੈਗੀ ਹੈ ਸਿੱਖਾਂ ਦੀ। ਨੀਲੇ ਬਣੇ ਤਾਂ ਪਾਉਂਦੇ ਕਿ ਗੁਰੂ ਗੋਬਿੰਦ ਸਿੰਘ ਨੀਲੇ ਪਾਣੀ ਲੜਦੇ ਲੜਾਈ ਚੁੰਦੇ ਸੀਗੇ। ਸੋ ਇਸ ਕਰਕੇ ਨਾ ਇਹ ਜਿਹੜਾ ਹੈ ਨਾ, ਇਹ they have been, known for being in terms of living a very religious life and being always in the blue shirt. Most of the time they remain quiet. Only ਹੋਲਾ ਮੁਹੱਲੇ ਵੇਲੇ ਇਹਨਾਂ ਦਾ ਬਹੁਤ ਜ਼ਿਆਦਾ ਡਿਸਪਲੇ ਹੁੰਦਾ ਹੈਗਾ ਚੀਜ਼ਾਂ। ਅੱਜ ਕੱਲ੍ਹ ਦੇ ਦੋ ਐਸਪੈਕਟ, 2 ਗਰੁੱਪ ਨੇ। ਇੱਕ ਨੂੰ ਕਹਿੰਦੇ ਨੇ ਬੁੱਢਾ ਦਲ ਤੇ ਇੱਕ ਨੂੰ ਕਹਿੰਦੇ ਨੇ ਤਰਨਾ ਦਲ। ਬੁੱਢਾ ਦਲ ਦੇ ਹੈੱਡਕੁਆਰਟਰ ਹੋਣਗੇ ਤਲਵੰਡੀ ਸਾਬੋ ਬਠਿੰਡੇ ਕੋਲੇ, ਤੇ ਜਿਹੜਾ ਤਰਨਾ ਦਲ ਹੈ ਉਹਦੇ ਹੈਗੇ ਬਾਬਾ ਬਕਾਲਾ ਅੰਮ੍ਰਿਤਸਰ ਦੇ ਕੋਲੇ। So these groups are different. There's slight could be a little in a subtle way approach, but basically approach is this, that they stay away from any political thing. They're basically a warrior. Warrior means if they panth te koi bahut bheed aa bane, if there is something such a full of cruelty and tyranny and there's things that are being done, they stand up to fight against tyranny and cruelty. That was basically a warrior aspect, as if ever ready. However, over the years, there has been all kind of things. You got a who knows? We don't know. It's just the way people say. Also, they say they use sukha and so on and so forth. But initially, that's what this was called, a warrior thing, ever ready, as soon as this system. Now, that could also be interpreted that they're so deep down, tied so much a respect for their teaching, for the Guru, and they have been watching Beadbi Othe Hoi, Nobel Kalancha on and on, and they seem like, as what is the law doing? This has been, like as if their patients getting exhausted. Whatever the case may be, who knows? And then the last straw breaks the camel's back, or this incident happened, and all of a sudden, as usual, they just can't react. Now the question is this, that this, in other words, from the law point of view, the law would not ask people to take in their own hands, and that's also a valid argument. You can, say, yes, it makes sense. So therefore, from the law point of view, okay, but from the religious point of view, this is another aspect. Now, question is this,
That incident has happened. What is happening now is this कि sabotage ਜਿਹੜੀ ਇਸ agitation ਹੋਣ ਲਈ ਹੈ ਇੱਕ ਤਾਂ ਐਸਪੈਕਟ ਇਹ ਹੈ ਵੀ ਇਹਨਾਂ ਦੇ ਵਿੱਚ ਕੋਈ ऐसी गड़बड़ पा दियो, just make something, what we call it, what they incident they call it, ਇਹਨਾਂ ਨੂੰ ਐ ਕਰੋ ਇਹਨਾਂ ਦੇ ਅੰਦਰ ਕੋਈ ਐਸਾ incident ਕਰੋ ਜਿਹਦੇ ਨਾਲ ਕਿ ਇਹਨਾਂ ਦੇ ਵਿੱਚ ਉਹ ਕੀ ਹੁੰਦਾ ਹੋ ਜਾਵੇ ਐਜੀਟੇਸ਼ਨ ਦੇ ਵਿੱਚ ਵਾਇਲੈਂਸ ਹੋ ਜਾਏ ਗੜਬੜ ਹੋ ਜਾਏ that's ਇੱਕ ਨਿੱਕੀ ਜਿਹੀ ਬੁੱਕ ਹੈ ਮੈਨੂੰ ਟਾਈਟਲ ਮੈਂ ਕੋਸ਼ਿਸ਼ ਕਰਨੇ ਲੱਭਣ ਦੀ ਮੈਂ ਟਾਈਟਲ ਲੱਭ ਜੇ ਕਿਤੇ ਉਹਦਾ ਟੋਟਲ ਟਾਈਟਲ ਹੁੰਦਾ ਸੀਗਾ I forgot the title of the book, gosh. Anyway, ਉਸ ਬੁੱਕ ਦੇ ਵਿੱਚ ਲਿਖਿਆ ਹੈਗਾ ਕਿ ਕਿਸੇ ਵੀ ਮੂਵਮੈਂਟ ਨੂੰ ਜਿਹੜੀ ਉਥੋਂ ਦੇ ਉਸ ਵੇਲੇ ਹੁਕਮਰਾਨ ਦੇ ਅਗੇਂਸਟ ਹੋਵੇ ਉਸ ਮੂਵਮੈਂਟ ਨੂੰ ਮਾਰਨ ਦੇ 3 ਤਰੀਕੇ ਨੇ ਗੈਸ ਦਾ ਟਾਪ ਤਰੀਕਾ ਕੀ ਦੱਸਿਆ The topmost way is this: to join that movement, become a part of the movement, then act to discredit it. Yeah, from in the that inside. Book. So that is being used. Yeah. So who knows how this thing has been planned, and there has been cases where there has been some agitation which this is another aspect. So is that there for a aspect of a conspiration? Let me sum up. Is it there? Let it come out. It should come out in due course of time. In the meanwhile, at this time, such a charged situation, it'll be, again I appeal, it'll be premature to start declaring in some way or the other. Got to sit back, have patience, let the law incidents come out. Truth will eventually come out. At this time, my humble request is this, that with due respect to the emotions of the family and due respect to the religious aspect of the dancing and a complete faith in the Kisan agitation success, these all has to be separated out. Don't mix them, make a big muddled up situation. Yeah, ਬਿਲਕੁਲ ਡਾਕਟਰ ਸਾਹਿਬ ਚਲੋ ਇਹ ਤਾਂ ਥੋੜਾ ਜਿਹਾ ਸਾਨੂੰ ਤੁਸੀਂ ਪਰਸਪੈਕਟਿਵ ਦਿੱਤਾ ਰਿਗਾਰਡਿੰਗ ਕਿ ਇੱਥੇ ਐਕਸਪੈਕਟੇਸ਼ਨਸ ਸਾਡੀ ਕੀ ਹੋਣੀਆਂ ਚਾਹੀਦੀਆਂ ਸੀ ਐਂਡ ਕੀ ਰਿਐਲਿਟੀ ਪਲੇ ਆਊਟ ਹੋ ਰਹੀ ਹੈ ਉਹਦੇ ਵਿੱਚ ਕੀ ਫਰਕ ਆ ਬਟ ਆਈ ਹੈਵ ਟੂ ਟਾਕ ਅਬਾਊਟ ਦ ਪੋਲੀਟੀਕਲ ਐਸਪੈਕਟ ਰਾਈਟ ਐਂਡ ਤੁਸੀਂ ਬਹੁਤ ਡੀਟੇਲ ਜਾਣਕਾਰੀ ਰੱਖਦੇ ਹੋ ਪੰਜਾਬ ਦੇ ਪੋਲੀਟੀਕਲ ਮਸਲਿਆਂ ਦੀ ਸੋ ਦੇयर ਹੈਜ਼ ਬੀਨ ਸਮ ਬ੍ਰੇਕਿੰਗ ਨਿਊਜ਼ ਦੇयर ਸਮ ਨਿਊ ਡਿਵੈਲਪਮੈਂਟਸ ਜਿੱਥੇ ਇਸ ਸਾਰੀ ਸਟੋਰੀ ਨੂੰ ਲੈ ਕੇ ਇੱਕ ਪੋਲੀਟੀਕਲ ਐਂਗਲ ਹੋਰ ਬਣ ਰਿਹਾ ਹੈ ਉਹਦੇ ਬਾਰੇ ਮੈਂ ਤੁਹਾਡੇ ਤੋਂ ਹੋਰ ਕੁਐਸਚਨ ਪੁੱਛਣਾ ਚਾਹੁੰਦੀ ਹਾਂ ਡਾਕਟਰ ਸੁਖਮੰਦਰ ਜੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਕਨਵਰਸੇਸ਼ਨ ਇਸ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਆਫ ਕੋਰਸ ਇਸ ਸਿੰਗੂ ਸਿਚੁਏਸ਼ਨ ਦੀ ਬਟ ਐਟ ਦੀ ਹਾਰਟ ਆਫ ਇਟ ਆਲ ਕੀ ਪੋਲੀਟਿਕਸ ਇਸ ਸਿਚੁਏਸ਼ਨ ਨੂੰ ਲੈ ਕੇ ਖੇਡੀ ਜਾ ਰਹੀ ਹੈ ਖਾਸ ਕਰਕੇ ਜਿੱਥੇ ਪੰਜਾਬ ਪੋਲੀਟਿਕਸ ਦੀ ਗੱਲ ਆਉਂਦੀ ਹੈ ਅੱਜ ਇੱਕ ਬਹੁਤ ਇੰਟਰਸਟਿੰਗ ਨਿਊਜ਼ ਬ੍ਰੇਕ ਹੋਈ ਮੈਂ ਡਾਕਟਰ ਸੁਖਮੰਦਰ ਸਿੰਘ ਜੀ ਨੂੰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ ਡਾਕਟਰ ਸਾਹਿਬ ਥੈਂਕ ਯੂ ਫॉर ਟੇਕਿੰਗ ਦ ਟਾਈਮ ਡਾਕਟਰ ਸਾਹਿਬ ਤੁਸੀਂ ਸਾਨੂੰ ਇੱਕ ਹਾਈ ਲੈਵਲ ਪਰਸਪੈਕਟਿਵ ਦਿੱਤਾ ਇਸ ਸਿੰਗੂ border situation ਨੂੰ ਲੈ ਕੇ but I want to talk about the politics of all of this with you now ਅੱਜ ਹੀ ਸਟੋਰੀ ਬ੍ਰੇਕ ਹੋਈ ਹੈ ਤੁਸੀਂ ਪਹਿਲੇ ਵੀ ਸਾਨੂੰ ਦੱਸ ਰਹੇ ਸੀ ਕਿ ਇਸ ਚੀਜ਼ ਨੂੰ ਲੈ ਕੇ ਰੂਮਰਸ ਤਾਂ ਕਾਫੀ ਦੇਰ ਤੋਂ ਚੱਲ ਰਹੇ ਸੀ ਬਟ ਅੱਜ ਕਨਫਰਮ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਨੇ ਅਨਾਉਂਸ ਕੀਤਾ ਹੈ ਕਿ ਉਹ ਆਪ ਦੀ ਪਾਰਟੀ ਬਣਾਉਣ ਜਾ ਰਹੇ ਹੈ ਐਂਡ ਇਨ ਫੈਕਟ ਭਾਵੇਂ ਇਹ ਚੀਜ਼ ਤਾਂ ਐਕਸਪੈਕਟਡ ਸੀ ਕਿਸੇ ਨਾ ਕਿਸੇ ਹੱਦ ਤੱਕ ਸਾਰਿਆਂ ਤੋਂ the kind of surprising thing is that उन्होंने ये भी किया है कि वो शायद BJP ਦੇ ਨਾਲ ਕੋਈ alliance ਬਣਾਉਣ pre-poll alliances ਅਗਲੇ ਸਾਲ ਦੇ elections ਤੋਂ ਪਹਿਲੇ this is very interesting stuff and ਇਹਦੇ ਵਿੱਚ फार्म लॉज का यही एंगल कैप्टन ने रखा है कि देखो जी कि मेरी कोई भी अलायंस BJP दे नाल एक
ਸ਼ਰਤ ਦੇ ਨਾਲ ਜੁੜੀ ਹੋਈ ਹੈ ਕਿ ਇਨ ਫਾਰਮ ਲਾਜ਼ ਦਾ ਕੋਈ ਹੱਲ ਕੱਢਿਆ ਜਾਏ। ਬਟ ਡਾਕਟਰ ਸਾਹਿਬ ਇੱਕ ਪਾਸੇ ਤਾਂ ਇਹ ਚੀਜ਼ it seems like a positive turn of events ਮੋਰਚੇ ਲਈ ਅਗਰ ਫਾਈਨਲੀ ਕੋਈ ਇਹੋ ਜਿਹੀ ਚੀਜ਼ ਕਿਸੇ ਰੈਜ਼ੋਲੂਸ਼ਨ ਤੱਕ ਇਸ ਚੀਜ਼ ਨੂੰ ਪੁਸ਼ ਕਰਦੀ ਹੈ। ਪਰ ਔਨ ਦੀ ਅਦਰ ਹੈਂਡ ਜਿੱਥੇ ਬੇਅਦਬੀ ਦੀ ਗੱਲ ਆਉਂਦੀ ਹੈ, ਇਹ ਇੱਕ ਬਹੁਤ ਗਰਮ ਇਸ਼ੂ ਕੈਪਟਨ ਦੀ ਟੈਨਿਅਰ ਦੇ ਵਿੱਚ ਵੀ ਰਿਹਾ ਕਿ ਪੰਜਾਬ ਦੇ ਵਿੱਚ ਬੇਅਦਬੀ ਨੂੰ ਲੈ ਕੇ ਐਕਸ਼ਨ ਸੈਟਿਸਫੈਕਟਰੀ ਤਰੀਕੇ ਦੇ ਨਾਲ ਨਹੀਂ ਲਿੱਤਾ ਗਿਆ। ਤੇ ਹੁਣ ਜਿੱਥੇ ਸਿੰਘੂ ਬਾਰਡਰ ਤੇ ਇੱਕ ਵਾਰੀ ਫਿਰ ਬੇਅਦਬੀ ਦਾ ਕੁਐਸਚਨ ਉੱਠ ਰਿਹਾ ਹੈ, ਉਹਦੇ ਅਰਾਊਂਡ ਵਾਇਲੈਂਸ ਹੋਇਆ ਹੈ, ਕੈਪਟਨ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਖਿਆਲ 'ਚ ਕੋਈ ਬੇਅਦਬੀ ਨਹੀਂ ਹੋਈ ਹੈ ਸਿੰਘੂ ਤੇ ਉਹਨਾਂ ਦੇ ਨਿਹੰਗਾਂ ਦੇ ਖਿਲਾਫ ਬਿਆਨ ਦਿੱਤਾ। ਡਾਕਟਰ ਸੁਖਮੰਦਰ ਸਿੰਘ ਜੀ, what should we make of all of this ਜਿੱਥੇ ਪੋਲੀਟੀਕਲ ਤੇ ਪੰਥਿਕ ਇਸ਼ੂਜ਼ ਇਸ ਤਰ੍ਹਾਂ ਕੋਲਾਈਡ ਕਰਦੇ ਹੈ, ਖਾਸ ਕਰਕੇ ਕੈਪਟਨ ਦੀ ਨਵੀਂ ਡਿਵੈਲਪਮੈਂਟ ਨੂੰ ਲੈ ਕੇ? make sense of it all for us please। ਦੇਖੋ ਜਿਹੜੀ ਪੋਲੀਟੀਕਲ ਕਲਾਈਮੇਟ ਹੈ ਨਾ ਇਸ ਵੇਲੇ ਪੰਜਾਬ 'ਚ ਤੇ ਸਿਵੇ ਉਹਦਾ ਲੈਵਲ ਬਹੁਤ ਥੱਲੇ ਗਿਰ ਚੁੱਕਿਆ ਹੈ। ਪੀਪਲ ਹੈਵ ਬੀਨ ਜੰਪਿੰਗ ਪਾਰਟੀਜ਼, ਇੱਕ ਪਾਰਟੀ ਨੇ ਕੋਈ ਟਿਕਟ ਨਹੀਂ ਦਿੱਤੀ, ਦੂਜੀ ਚਲੇ ਜਾਓ ਤੇ ਤੀਜੀ ਚਲੇ ਜਾਓ। that means compromising some principle upon which they claimed by belonging to that party, and suddenly they just throw them down the drain and join another party. That reflect opportunism in summary. I don't know Amarinder Singh ji da ki hai, I don't want to label it as opportunism. He knows better, and the time will tell, test of time. But then once he says that BJP alignment, the BJP will clearly say koi bhi admi nahi, ye nahi, they will right away come out blaming Singh. That's exactly what I'm saying is to looking at three aspects which are motivated by their own thought process. Then there is the coloring of the whole incident. There are family will look upon this kinna zalmana. Then the religious people look upon this, that has to take place sooner or later because बेदमी बहुत हो रही है. BJP point of view will say, oh my goodness, look at this all happened because of Singhu border, kisan agitation. They ਉਹਦੇ ਗੱਲ ਮੰਨਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਨਾ ਇਹ ਜਦੋਂ ਤੁਸੀਂ ਆਪੋ ਆਪਣੇ ਐਂਗਲ ਦੇ ਨਾਲ ਉਸ ਕਲਰਡ ਗਲਾਸ ਨਾਲ ਦੇਖੋਗੇ ਨਾ ਤਾਂ the truth will not emerge. Truth has to wait till we all know it. Till then we should be patient enough. Now, political climate by Amarinder Singh ji statement in terms of two aspects. One, helping to come up with some solution of the law. That is hope is welcome. Hopefully, that will be solution with a fair justice to Kisans. That aspect of statement, okay, fine, welcome. But when he says, again, prematurely, koi nahi hoya, or that he must be speaking with the glasses of BJP, because he already declared he is associated with it. So how can we take this statement objectively from him? Because when it's coming through by line this thing. So that's how the political statements when are being given, this and that aspect, that has to be somehow held back. You should hold it back till things are going on, Now, on one hand, he's giving the statement that he's going to help it out with helping BJP, joining them, and that, okay, welcome. But on the other hand, certainly that statement. So this is where I say the political climate, not only in India, over the world. Look at here. To what level professional people, attorneys, their guys, they were almost facing their, injury and death. And now suddenly they say, oh no, nothing happened. So that is a very serious and worrisome thing. Is that the level? In spite of all the education, even as my separate education, I sometimes think, what's the purpose of education then? Why are we grilling them to become a law professor and then they act like this? So therefore, there is a serious aspects of how the political opportunism
has made people operate at a lower moral and ethical levels. That's unfortunate situation of the modern times. I think that is probably मैं कहांगी one of the easiest ways to explain it. At the end of the day, हर एक crisis ਦੇ ਵਿੱਚ ਕਿਸੇ ਨਾ ਕਿਸੇ ਥਾਂ ਤੇ opportunity ਹੁੰਦੀ ਹੈ, and it seems politics ਦੇ ਵਿੱਚ opportunity ही primary goal operating model ਲੱਗਦਾ ਹੈਗਾ. In any case, Dr. Sahab, you know, ਇਸ ਟੌਪਿਕ ਨੂੰ ਲੈ ਕੇ ਤਾਂ ਡਿਸਕਸ਼ਨ ਸਾਡੀ ਚੱਲਦੀ ਰਹੇਗੀ, ਬਟ ਅੱਜ ਤੁਸੀਂ ਸਾਨੂੰ ਜੋ ਥੋੜਾ ਜਿਹਾ ਇੱਕ ਸੋਚਣ ਦਾ ਤਰੀਕਾ ਦੱਸਿਆ that ਇਹਦੇ ਵਿੱਚ ਸਾਨੂੰ ਸੈਪਰੇਟ ਕਰਨਾ ਚਾਹੀਦਾ ਹੈ ਇਨ ਵੱਖ-ਵੱਖ ਮਸਲਿਆਂ ਨੂੰ and look at them objectively and you know, emotions ਨੂੰ ਇੱਕ ਸਾਈਡ ਤੇ ਰੱਖ ਕੇ that what is the smartest thing to do for the larger goal at hand, which is the farmers' protest. Thank you so much, Dr. Sukhwinder ji. We know you have a busy schedule ahead. Thank you for joining us today. Have a good rest of your day, sir. Sat Sri Akal. ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ. ਇਸ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਹੋਰ ਲਗਾਤਾਰ ਕਵਰੇਜ ਜ਼ਰੂਰ ਪ੍ਰੋਵਾਈਡ ਕਰਦੇ ਰਵਾਂਗੇ, ਬਟ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਜਾਂ ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com. ਹੁਣ ਮੈਨੂੰ ਦਿਓ ਇਜਾਜ਼ਤ. ਸਤਿ ਸ਼੍ਰੀ ਅਕਾਲ.